सत श्री अकाल जी सारयां नूं। अज दी वीडियो दे विच आपां गल करांगे भी किन्ने पशुआं लई किन्ना वाहन आपां नूं चार दा भी किन्ने जे आपणे कोल चार पशु आ पंज पशु आ भी आपां नूं किन्ना चार पाउणा पऊगा। जिवें कि विच भरा दा मैसेज आया सी भी उह कहिंदा मेरे कोल चार गावां दुध वालियां भी उहनां लई आपां किन्ना चार पाईए आपां किन्ना किन्नी मक्की बीजीए। तुसीं ना जिवें मान लो 30 किलो चार एक गां दा तां रखी करो चाहे तुहाडे 20 किलो वाली गां कोई 22 किलो वाली, क्योंकि 30 किलो चार पावांगे उही फीड घट पऊगी उहदे नाल। जे आपां हुण 30 किलो चार दिन दा बन के चलदे आ, जे चार गां आपणे कोले 120 किलो दिन दा चार हो गया, तुसीं 120 नूं 365 दिनां ते गुणा कर लिया करो। ਜਦੋਂ 365 ਦਿਨਾਂ 'ਤੇ ਗੁਣਾ ਕਰੋਗੇ ਤੁਹਾਨੂੰ ਪਤਾ ਲੱਗ ਜੂ ਵੀ ਕਿੰਨਾ ਚਾਰ ਆ ਗਿਆ, ਵੀ ਕਿੰਨੇ ਕੁਇੰਟਲ ਚਾਰ ਬਣ ਗਿਆ ਵੀ ਆਪਾਂ ਵੀ ਜਿਹੜਾ ਪਸ਼ੂ ਹੁਣ ਸਾਲ 'ਚ ਪਊਗਾ। ਅਤੇ ਤੁਸੀਂ ਐਂ ਦੇਖਣਾ ਵੀ ਇੱਕ ਕਿੱਲੇ 'ਚੋਂ 200 ਤੋਂ ਲੈ ਕੇ 250 ਕੁਇੰਟਲ 250 ਕੁਇੰਟਲ ਚਾਰ ਨਿਕਲ ਹੀ ਆਉਂਦਾ ਹੈਗਾ। 250 ਕੁਇੰਟਲ ਜਦੋਂ ਚਾਰ ਨਿਕਲਿਆ ਆ ਤੁਸੀਂ ਉਹ 'ਤੇ ਦੇਖ ਲੈਣਾ ਵੀ 365 ਦਿਨਾਂ 'ਚ ਕਿੰਨਾ ਚਾਰ ਹੋਇਆ, ਤੁਹਾਨੂੰ ਪਤਾ ਲੱਗ ਜੂ ਵੀ ਕਿੰਨਾ ਵਾਹਣ ਆਪਾਂ ਨੂੰ ਚਾਹੀਦਾ। ਅਸਲ ਮੈਂ ਤਾਂ ਵੀ ਦੋ ਪਸ਼ੂਆਂ ਨੂੰ ਇੱਕ ਕਿੱਲਾ ਚਾਰ ਦਾ ਚਾਹੀਦਾ। ਜਿਵੇਂ ਜੇ ਚਾਰ ਗਾਵਾਂ ਆਪਣੇ ਕੋਲ ਦੁੱਧ ਵਾਲੀਆਂ ਤਾਂ ਆਪਾਂ ਨੂੰ 2 ਕਿੱਲੇ ਆ 2 ਕਿੱਲਿਆਂ ਦਾ ਚਾਰ ਪਾਉਣਾ ਪਊਗਾ। ਵਿੱਚ ਭਰਾ ਨੇ ਮੈਸੇਜ ਵੀ ਕੀਤਾ ਸੀ ਵੀ ਜੇ ਸਿਆਲਾ 'ਚ ਸਾਡੇ ਜੇ ਆਪਣੇ ਕੋਲ ਹਰਾ ਚਾਰਾ ਹੋਵੇ ਵੀ ਫਿਰ ਜੇ ਆਪਣੇ ਕੋਲ ਹਰਾ ਚਾਰਾ ਵੀ ਆ ਤਾਂ ਵੀ ਤੁਸੀਂ 2 ਕਿੱਲੇ ਦਾ ਚਾਰ ਤਾਂ ਪਾਓ, ਕਿਉਂਕਿ ਨਾਲ ਜੇ ਆਪਣੇ ਕੋਲ ਚਾਰ ਦੁੱਧ ਵਾਲੀਆਂ ਗਾਵਾਂ ਪਿੱਛੇ ਬੱਛੀਆਂ ਵੀ ਹੁੰਦੀਆਂ, ਜੇ ਕੱਲ੍ਹ ਨੂੰ ਚਾਰ ਮੁੱਕ ਜੇ ਮਗਰ ਔਖਾ ਹੋ ਜਾਂਦਾ, ਮਗਰ ਫੈਟ ਟੁੱਟ ਜਾਂਦੀ ਇੱਕ ਲਗਤ ਮਗਰ ਮੁੱਲ ਲੈਣਾ ਵੀ ਔਖਾ ਹੋ ਜਾਂਦਾ, ਕਿਉਂਕਿ ਚਾਰ ਉਹਦੀ ਮੁੱਕਦਾ ਜੇ ਹੁੰਦਾ ਜਾ ਕੇ ਤਾਂ ਪਿੱਛੇ ਜਦੋਂ ਦੁੱਧ ਆਪਣਾ ਘਟਣਾ ਸ਼ੁਰੂ ਹੋ ਜਾਂਦਾ ਗਰਮੀ ਜੀ ਸਟਾਰਟ ਹੋ ਜਾਂਦੀ ਆ, ਫਿਰ ਉਹਦੇ ਨਾਲ ਤਾਂ ਦੁੱਧ ਘਟਿਆ ਵਾ ਹੁੰਦਾ, ਨਾਲੇ ਮਗਰੋਂ ਚਾਰ ਲੈਣਾ ਬਹੁਤ ਔਖਾ ਹੋ ਜਾਂਦਾ। ਤਾਂ ਕਰਕੇ ਇੱਕ ਵਾਰ ਜੇ ਚਾਰ ਮੁੱਕ ਗਿਆ ਦੁੱਧ ਪਸ਼ੂਆਂ ਦਾ ਬੈਕ ਵੱਜ ਗਿਆ ਤਾਂ ਮਗਰੋਂ ਛੇਤੀ ਛੇਤੀ ਪਸ਼ੂ ਦੁੱਧ ਵੱਧਦੇ ਨਹੀਂ ਗੇ ਇੱਕ ਵਾਰ ਟੁੱਟ ਗਿਆ ਜੀ। ਤਾਂ ਕਰਕੇ ਤੁਸੀਂ ਐਂ ਕੈਲਕੂਲੇਸ਼ਨ ਕਰ ਲਿਆ ਕਰੋ, ਕਿਉਂਕਿ ਇੱਕ ਕਿੱਲੇ 'ਚੋਂ 250 ਕੁਇੰਟਲ ਵਾਂਗੂ ਚਾਰ ਨਿਕਲਦਾ ਗਾ, ਬਸ ਚਾਰ ਗਾਵਾਂ ਨੂੰ ਆਪਾਂ ਨੂੰ 2 ਕਿੱਲਿਆਂ ਦਾ ਚਾਰ ਬਹੁਤ ਰਹੂਗਾ। ਇੱਕ ਹੋਰ ਗੱਲ ਨਾਲ ਜੇ ਆਪਣੇ ਕੋਲ ਮੰਨ ਲਓ ਬਰੀਡ ਚੰਗੀ ਆ ਤਾਂ ਆਪਾਂ ਨੂੰ ਚਾਰ ਦੀ ਬੱਚਤ ਬਹੁਤ ਹੋ ਜਾਂਦੀ ਆ। ਜੇ ਆਪਾਂ 12 ਗਾਵਾਂ ਤੋਂ 4 ਕੁਇੰਟਲ ਦੁੱਧ ਲੈ ਰਹੇ ਹਾਂ ਤਾਂ ਇੱਕ ਬਹੁਤ ਵਧੀਆ ਐਵਰੇਜ ਆ। ਜੇ ਉਹੀ 4 ਕੁਇੰਟਲ ਦੁੱਧ ਆਪਾਂ 20-22 ਗਾਵਾਂ ਤੋਂ ਲੈ ਰਹੇ ਹਾਂ ਤਾਂ ਸਮਝ ਲਓ ਆਪਾਂ ਨੂੰ ਚਾਰ ਵੱਧ ਪਾਉਣਾ ਪਊਗਾ, ਅਤੇ ਉਹੀ ਗਾਵਾਂ ਦੁੱਧ ਉਨਾ 4 ਕੁਇੰਟਲ ਅਤੇ ਚਾਰ ਆਪਾਂ ਨੂੰ ਵੱਧ ਪਾਲਣ ਦਾ ਪਾਉਣਾ ਪਊ, ਖਰਚਾ ਵਧੂ। ਕੋਸ਼ਿਸ਼ ਕਰਿਆ ਕਰੋ ਵੀ ਆਪਾਂ ਜਿਹੜੀ ਸੀਮਣ ਭਰਾਉਣੇ ਚੰਗਾ ਭਰਾਓ, ਕਿਉਂਕਿ ਜੇ ਚੰਗੀ ਆਪਾਂ ਬਰੀਡ ਤਿਆਰ ਕਰਾਂਗੇ 12 ਗਾਵਾਂ ਤੋਂ 4 ਕੁਇੰਟਲ ਦੁੱਧ ਪਾਵਾਂਗੇ ਤਾਂ ਆਪਾਂ ਨੂੰ ਥੋੜ੍ਹੇ ਚਾਰ ਨਹੀਂ ਸਰਜੂ, ਕਿੱਥੇ 20 ਨੇ ਪਾਉਣਾ 4 ਕੁਇੰਟਲ, ਕਿੱਥੇ 12 ਪਾਉਣਗੀਆਂ। ਤਾਂ ਤੁਸੀਂ ਇਹ ਬਰੀਡ ਵੱਲ ਥੋੜ੍ਹਾ ਜਿਹਾ ਧਿਆਨ ਦਿਓਗੇ ਤਾਂ ਇੱਕ ਦਿਨ ਤੁਸੀਂ ਵਧੀਆ ਕਾਮਯਾਬ ਹੋ ਜਾਓਗੇ। ਹੁਣ ਆਪਾਂ ਦੋਸਤੋ ਵੀਡੀਓ ਦੀ ਸਮਾਪਤ ਕਰਦੇ ਹਾਂ। ਸਾਰੇ ਭਰਾਵਾਂ ਦਾ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।